ਹੈਲੋ ਫਰੈਂਡਸ, ਦਿਸ ਇਜ਼ ਹਰਮਨ। ਵੈਲਕਮ ਬੈਕ ਟੂ ਮਾਈ ਚੈਨਲ ਗਾਇਜ਼। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਮੈਂ ਆਇਆ ਹੋਇਆ ਆਪਣੇ ਫਾਰਮ ਹਾਊਸ ਤੇ। ਸੋ ਦਿਖਾਉਂਦੇ ਆ ਗਾਇਜ਼ ਤੁਹਾਨੂੰ ਕਿਵੇਂ ਦਾ ਇਹ। ਸੋ ਫਰੈਂਡਸ, ਇਹ ਪ੍ਰੋਪਰ ਫਾਰਮ ਵੀਡੀਓ ਨਹੀਂ ਹੈ, ਮੈਂ ਉਹ ਫਰਦਰ ਅਪਲੋਡ ਕਰਾਂਗਾ। ਸੋ ਫਰੈਂਡਸ, ਦਿਸ ਇਜ਼ ਟਰਕੀ। ਇਹ ਬਹੁਤ ਜ਼ਿਆਦਾ ਐਗਰੈਸਿਵ ਨੇਚਰ ਦਾ, ਜਿੱਦਾਂ ਜਿੱਦਾਂ ਆਪਾਂ ਪਿੱਛੇ ਜਾ ਰਹੇ ਹਾਂ ਉਵੇਂ ਉਵੇਂ ਆਪਣੇ ਪਿੱਛੇ ਪਿੱਛੇ ਆ ਰਿਹਾ। ਸੋ ਫਰੈਂਡਸ, ਇਹਨਾਂ ਪਪੀਜ਼ ਨੂੰ ਤਾਂ ਮੈਂ ਵੀ ਪਹਿਲੀ ਵਾਰ ਹੀ ਦੇਖ ਰਿਹਾ ਸੀਗਾ, ਬਿਕੋਜ਼ ਇਹ ਪਪੀਜ਼ ਨੂੰ ਮੇਰੇ ਫਾਦਰ ਥੋੜ੍ਹਾ ਟਾਈਮ ਪਹਿਲਾਂ ਹੀ ਲੈ ਕੇ ਆਏ ਨੇ। ਬਹੁਤ ਜ਼ਿਆਦਾ ਕਿਊਟ ਲੱਗ ਰਹੇ ਸੀ ਇਹ। ਫਰੈਂਡਸ, ਇਹ ਹੈ ਆਪਣੇ ਫਾਰਮ ਦਾ ਟੌਪ ਵਿਊ। ਸੋ ਫਰੈਂਡਸ, ਵਿਦਇਨ ਫਿਊ ਵੀਕਸ ਮੈਂ ਫਾਰਮ ਦੀ ਪੂਰੀ ਵੀਡੀਓ ਅਪਲੋਡ ਕਰਾਂਗਾ, ਬਿਕੋਜ਼ ਜਿਹੜਾ ਹਲੇ ਫਾਰਮ ਹੈ ਉਹ ਪ੍ਰੋਪਰਲੀ ਕਲੀਨ ਨਹੀਂ ਹੈ, ਇਸ ਕਰਕੇ ਮੈਂ ਵੀਡੀਓ ਸ਼ੂਟ ਨਹੀਂ ਕੀਤੀਆਂ। ਆ ਦੇਖ ਲਓ, ਉੱਤੇ ਚੜ ਗਿਆ, ਥੱਲੇ ਉਤਰਨਾ ਆਉਂਦਾ ਨਹੀਂ, ਸਿੱਧਾ ਹੀ ਉਤਰੀ ਜਾਂਦਾ ਥੱਲੇ। ਆਪਣੇ ਫਾਰਮ ਤੋਂ ਬਾਅਦ ਗਾਈਜ਼ ਮੈਂ ਆਪਣੇ ਫਾਦਰ ਦੇ ਨਾਲ ਉਹਨਾਂ ਦੇ ਫਰੈਂਡ ਦੇ ਪੋਲਟਰੀ ਫਾਰਮ ਗਿਆ।